स्वागत है जी थोड़ा अज का नवे दिन तो जम्मू तो यह हैगा जी जम्मू का शहर तो अज आप जाना है जम्मू तो श्रीनगर आ देखो जम्मू शहर का थोड़ा जहा नज़ारा तो जो रात असी आए थे बहुत सोहना शहर बनाया हुआ है ये आ थोड़ा सराउंडिंग है जिते असी होटल वगैरह च रुके से इतने असी थोड़ा ढाबे से चाह जी पीन आए थे और खड़ा गुरविंदर सिंह तो आप इतों चाह पानी पी के निकलते हैं जी फिर श्रीनगर वालों टाइम करीब लगना सानू 6 घंटे 200 किलोमीटर शो किया रात बाद दोबारा चैक करेंगे हले चैक नहीं किया क्योंकि नैट वगैरह नहीं प्रॉपर चल रहा तो फिर उस तो बाद देखते हैं फिर की बनता 8 बजे हले उम्मीद है भी सानू 2 बजे तक आप श्रीनगर पहुँच जाइए फिर उस तो बाद चलते हैं अगे स्टे करांगे फिर उत्थे ते फिर दोबारा लेह वालों खिंचांगे परसों नहीं सॉरी कल चलो जी जुड़े रहो तो देखते हैं जो कोई थान इत्थे हुई पता करांगे भी एक्सप्लोर करन नू तां एक्सप्लोर करांगे ते नाल तुहानू दिखावांगे फिर चाह पी ली जी टैंकियां टैट हो गई अपनियां तो हुण देखते निकलते हैं आप श्रीनगर नू मैं पलाया तो पता चलिया जी 8 घंटे की ड्राइव है मैनू लग्या सीगा 6 घंटे लगने आ देखो 8 घंटे 13 मिनट की ड्राइव है तो 297 किलोमीटर पिया हले 4:30 कह रहे अंदाजा पहुँचण का बाकी रुकते रखाते ऐ ला लो भी 5 बजे ही जाएंगे सानू इत्थे पता करिया सीगा जम्मू भी कोई एक्सप्लोर करने वाली थावां होण जे कोई इत्थे एक उही अपना मंदिर दस्या सी ना वैष्णो देवी मंदिर दस्या सीगा जम्मू च ते बाकी एक गार्डन सीगा फिर सानू लग्या भी क्यों एवें आपां टाइम खराब करना भी आपां अगे चलांगे ते अगे क्योंकि बहुत अगे तां रोड ही बड़े वधिया ने मतलब जिहड़े सीनिक व्यू आउणे आ उह तां अलग ही ने मतलब अलग ही नैक्सट लैवल दे आ चलो फिर आपां इत्थों निकलदे आ जी रास्ते तुहानू दिखाते जावे तुहानू इनफॉर्मेशन देंदे जावे श्रीनगर जाते तक की चलो चलीए फिर जिवें तुहानू पता ही है जी आप निकले हुए जम्मू तो उदों तुहानू दस्सिया सी भी 297 किलोमीटर पिया तो शायद वो नैट च थोड़ा जिहा ग्लिच हो गया होना तो जो 5-10 मिनट बाद रिफ्रैश होया ना तो उन्हें टाइम घटाता सीगा मतलब 250 किलोमीटर कहना सीगा भी 250 किलोमीटर ही रहना गा टाइम हम कह रहे भी आप 2 बजे पहुँच जाना है दोपहरे तो मैं क्या चलो इनफॉर्मेशन जी पहला गलत सी थोड़ी सही करके दे दी है उदो ध्यान नहीं मारे ज्यादा रोड वधिया ने रोड नज़ारे वाले जम्मू थोड़ा जम्मू तो पिछे जरा कोटकपूरे तो लैके जम्मू तक थोड़ा जा उन्हें थोड़ा सानू रात तंग किया पर नहीं तो ओवरऑल रोड सारे ही वधिया सीगे उत्थे कंस्ट्रक्शन बहुत चल रही है जे कोई आना चाहता ना तो कोटकपूरे तो जिहड़ा जम्मू वाला रास्ता है वह चाहता अवॉयड ही करो मैं तो कहूँगा पर होर रास्ता भी है नहीं पर उदा हूँ होर कोई तो कोई रास्ता है नहीं जब मनाली वाय मनाली हो बाकी ऊँ ठीक सीगा वै बाकी ओवरऑल बहुत वधिया रास्ता सीगा थोड़े हुण व्यू जे चैक करो पहाड़ जे देखने शुरू हो गए हुण तां टैंपरेचर भी चलो हले तां थल्ले लैंड अपना प्लेन च ही आ गए आपां 23 डिग्री आ पर उपर उपर जिवें जावांगे तां ठंड हो ही जाणी है तां देखो स्नोफॉल मिलेगी कि नहीं उम्मीद तां है नहीं गुरविंदर भी लै रहे नजारे पूरे हरे तक कहने माले पुत ने एक बार भी कहा नहीं मैं गड्डी चला लैना मैं चला ला मैं देनी नहीं मैं ता नहीं कर हाँ, चलो अगले दिन आए मैं ड्राइव करा पहाड़ा नहीं कोई नहीं अगे जाके फड़ते अगे जाके चेंज करा
ਕੋਈ ਨੀ, ਰੋਟੀ ਪਾਣੀ ਖਾਂਦੇ ਆ ਫੇਰ ਕਰਾਂਗੇ। ਹਾਂ ਪਹਿਲਾਂ ਰੋਟੀ ਪਾਣੀ ਵੀ ਖਾਣਾ ਸੱਚ। ਤੇ 9:45 ਹੋ ਗਏ ਜੀ, ਤੇ 5:08 ਕਹਿ ਰਹੇ ਪਹੁੰਚਣ ਨੂੰ, ਮਤਲਬ 1:45 ਕਹਿ ਰਿਹਾ। ਤੇ ਐਂ ਲਾ ਲਓ ਵੀ 3:00 ਵੱਜ ਹੀ ਜਾਣਗੇ, ਕਿਉਂਕਿ ਰੁਕਾ ਰੱਖਾਂਗੇ ਆਰਾਮ ਨਾਲ ਜਾਵਾਂਗੇ, ਕਾਹਲੀ ਕਰਨੀ ਨਹੀਂ ਆਪਾਂ ਕੋਈ। ਚਲੋ ਠੀਕ ਹੈ ਜੀ, ਅੱਗੇ ਮਿਲਦੇ ਹਾਂ ਫਿਰ ਆਪਾਂ। ਓਕੇ ਆ ਗਈ ਜੀ ਟਨਲ, ਤੇ ਦੇਖਦੇ ਹਾਂ ਪਤਾ ਨਹੀਂ ਕਿੰਨੀ ਕੁ ਲੰਬੀ ਹੋਣੀ ਹੈ ਇਹ। ਇਹ ਪਹਿਲੀ ਟਨਲ ਹੈ ਹੁਣ ਤੱਕ ਦੀ, ਇਹਦਾ ਸ਼ੁਰੂ ਹੁੰਦੇ ਹੀ ਖਤਮ ਹੋ ਗਈ। ਲਾਲਾ ਸੀਗਾ ਵੀ ਲੰਬੀ ਹੋਊਗੀ, ਪਰ ਕੋਈ ਨੀ ਵਧੀਆ ਕੰਮ ਕੀਤਾ ਹੋਇਆ, ਰੋਡ ਰੂਡ ਵਧੀਆ ਨੇ। ਤੇ ਸਾਨੂੰ ਪਹਿਲਾਂ ਟੋਲ ਆਇਆ ਸੀ ਇੱਥੇ ਹੁਣ, ਤੇ ਰੋਡ ਤੁਸੀਂ ਦੇਖ ਹੀ ਰਹੇ ਹੋਗੇ ਐਵੇਂ ਦਾ ਹੀ ਆ ਹਲੇ ਤੱਕ ਦਾ ਰੋਡ, ਅੱਗੇ ਪਤਾ ਨੀ। ਬਾਂਦਰ ਬਹੁਤ ਜ਼ਿਆਦਾ ਨੇ ਇੱਥੇ, ਬਾਕੀ ਚੜ੍ਹਾਈ ਆਉਣੀ ਸ਼ੁਰੂ ਹੋ ਗਈ, ਹੁਣ ਲੋਡ ਲੈਂਦੀ ਆ ਗੱਡੀ ਥੋੜ੍ਹਾ ਥੋੜ੍ਹਾ। ਆਪਾਂ ਰੁਕਿਆ ਜੀ ਇੱਥੇ ਥੋੜ੍ਹਾ ਊਧਮਪੁਰ, ਸੋਚਿਆ ਖਾ ਪੀ ਲਈਏ, ਅਤੇ ਭੁੱਖ ਜੀ ਬਹੁਤ ਲੱਗੀ ਹੋਈ ਸੀ। ਅਤੇ ਇੱਥੇ ਰੋਡ 'ਤੇ ਮਤਲਬ ਢਾਬੇ ਜਿਹੇ ਸੀਗੇ ਕੁਝ ਕੁ, ਅਤੇ ਇੱਥੇ ਰੁਕਿਆਂਗੇ ਆਪਾਂ। ਮੌਸਮ ਬਹੁਤ ਸੋਹਣਾ ਹੋਇਆ ਹੋਇਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਅਤੇ ਆਹ ਦੇਖੋ ਕਿੰਨਾ ਸੋਹਣਾ ਵਿਊ ਆਉਂਦਾ ਇੱਥੋਂ, ਆਹ ਢਾਬਾ ਇੱਥੇ ਜਿੱਥੇ ਆਪਾਂ ਰੁਕੇ ਹਾਂ, ਠਾਕੁਰ ਵੈਸ਼ਨੂੰ ਢਾਬਾ। ਇੱਥੋਂ ਕਰੀਬ 160 ਕਿਲੋਮੀਟਰ ਰਹਿ ਗਿਆ ਹੁਣ ਸ਼੍ਰੀਨਗਰ, ਅਤੇ ਫਿਰ ਅੱਗੇ ਆਪਾਂ ਚੱਲਦੇ ਹਾਂ। ਅਤੇ ਗੱਡੀ ਦੀ ਐਵਰੇਜ ਜਿਵੇਂ ਮੈਂ ਤੁਹਾਨੂੰ ਕਹਾਂ ਤਾਂ 15 ਦੀ ਐਵਰੇਜ ਦੇ ਰਹੀ ਆ ਗੱਡੀ, ਬਹੁਤ ਵਧੀਆ ਐਵਰੇਜ ਆ। ਅਤੇ ਉਮੀਦ ਨਹੀਂ ਸੀਗੀ ਵੀ ਇੰਨੀ ਵਧੀਆ ਐਵਰੇਜ ਦਊਗੀ ਹਲੇ। ਅਤੇ ਰੋਡ ਬਹੁਤ ਸਾਫ ਨੇ, ਆਪਣਾ ਬਾਕੀ ਦੇਖਦੇ ਹਾਂ ਕਿੰਨੇ ਕੁ ਵਜੇ ਪਹੁੰਚਦੇ ਹਾਂ, ਅਤੇ ਉਸ ਹਿਸਾਬ ਨਾਲ ਉੱਥੇ ਐਕਸਪਲੋਰ ਕਰਾਂਗੇ। ਗੁਰਵਿੰਦਰ ਬੈਠਾ ਅੰਦਰ ਜਾ ਕੇ, ਪਹਿਲਾਂ ਹੀ ਔਡਰ ਕਰਤਾ ਉਹਨੇ। ਕਿਹਦਾ ਦਲਜੀਤ? ਔਡਰ ਕਰਤਾ ਗੁਰਵਿੰਦਰ ਨੇ, ਅਤੇ ਪਰੌਂਠੇ ਵਗੈਰਾ ਗਏ। ਕੀ ਔਡਰ ਕੀਤਾ? ਮਿਕਸ ਪਰੌਂਠਾ, ਮਿਕਸ ਪਰੌਂਠਾ ਦਹੀਂ ਅਤੇ ਨਾਲ ਚਾਹ, ਅਤੇ ਰਿਵਿਊ ਤੁਹਾਨੂੰ ਦੇ ਦੇਵਾਂਗੇ। ਆ ਗਏ ਪਰੌਂਠੇ, ਆ ਗਏ ਆ, ਵੈਸੇ ਸਾਈਜ਼ ਹੀ ਬਹੁਤ ਛੋਟਾ ਲੱਗਦਾ, ਨਹੀਂ ਵੱਡਾ, ਵਧੀਆ ਵਧੀਆ ਐਵੇਂ ਦੇ ਪਰੌਂਠੇ ਇੱਥੇ। ਚਲੋ ਜੀ ਆ ਕੇ ਕਰਦੇ ਹਾਂ। ਆ ਟਨਲ ਜੀ ਤੁਸੀਂ ਇਹ ਲਾ ਲਓ ਵੀ ਸਾਨੂੰ 2 ਕਿਲੋਮੀਟਰ ਤੋਂ ਉੱਪਰ ਹੋ ਗਿਆ ਆਉਂਦਿਆਂ ਨੂੰ, ਬਿਲਕੁਲ ਸਿੱਧੀ ਲਾਈਨ 'ਚ ਟਨਲ ਹੈ। ਅਤੇ ਕਿੱਡਾ ਵੱਡਾ ਪ੍ਰੋਜੈਕਟ ਹੋਣਾ ਇਹਦਾ, ਨਾ ਦੇਖ ਲਓ ਹਲੇ ਵੀ ਰੋਡ ਦਿਖਾ ਰਿਹਾ ਇਹਦੇ ਮੈਪ 'ਤੇ ਵੀ ਸਿੱਧੀ ਸਿੱਧੀ ਹੈ, ਪਰ ਇਹ ਨਹੀਂ ਪਤਾ ਹਲੇ ਵੀ ਕਿੰਨੀ ਕੁ ਲੰਬੀ ਹੋਣੀ ਹੈ। ਕੀ ਪਤਾ ਅੱਗੇ ਦੂਜਾ ਨੋਰਮਲ ਰੋਡ ਹੋਵੇ, ਪਰ ਸਾਨੂੰ ਇਹ ਲੱਗਦਾ ਵੀ ਟਨਲ ਹੀ ਹੋਊਗੀ ਇਹ। ਸਭ ਤੋਂ ਲੰਬੀ ਟਨਲ ਆਈ ਆ ਹੁਣ ਤੱਕ ਦੀ ਜਿਹੜੀ, ਮਤਲਬ ਅਸੀਂ ਜੰਮੂ ਨੂੰ ਜਾਂਦਿਆਂ ਨੂੰ, ਮਤਲਬ ਸੌਰੀ ਸ਼੍ਰੀਨਗਰ ਨੂੰ ਜਾਂਦਿਆਂ ਨੂੰ ਆਈ ਆ ਹੁਣ ਤੱਕ। ਚੰਗਾ ਪ੍ਰੋਜੈਕਟ ਆ, ਬਹੁਤ ਤਗੜਾ ਪ੍ਰੋਜੈਕਟ ਆ। ਕਿੰਨਾ ਹੀ ਰਸਤਾ ਕੱਟਿਆ ਹੋਣਾ ਇਹਨੇ ਇਕੱਲੀ ਟਨਲ ਨੇ, 7 ਕਿਲੋਮੀਟਰ ਹਲੇ ਮੈਪ 7 ਕਿਲੋਮੀਟਰ ਕਹਿ ਰਿਹਾ, ਪਤਾ ਨਹੀਂ ਵੈਸੇ ਉਹਦਾ ਨਿਕਲ ਕੇ ਪਤਾ ਲੱਗੂ ਵੀ ਇਹ 7 ਟਨਲ ਦਾ ਹੀ ਆ ਕਿ ਨਹੀਂ। 3 ਕਿਲੋਮੀਟਰ ਤਾਂ ਆਪਣਾ ਹੋ ਹੀ ਗਏ, ਹਾਂ 3 ਤਾਂ ਹੋ ਗਏ, 3 ਤਾਂ ਹੋ ਗਏ ਸਾਨੂੰ, ਹਲੇ ਵੀ ਚੱਲੀ ਜਾ ਰਹੀ ਆ ਹੁਣ ਤੁਸੀਂ ਆਪ ਹੀ ਦੇਖ।
ਇਹੋ ਜਿਹੇ ਕੰਮਾਂ ਦਾ ਤਾਂ ਬਣਦਾ ਟੋਲ ਹੋਣਾ ਚਾਹੀਦਾ, ਫਿਰ ਤਾਂ ਚੁੱਭਦਾ ਨਹੀਂ ਹੈਗਾ। ਟੋਲ ਵੀ ਕੋਈ ਵਾਲਾ ਨਹੀਂ, 165 ਰੁਪਏ ਹੀ ਹੈ ਸਾਰਾ, ਪਹਿਲਾਂ 250 ਵੀ ਕਟਾਇਆ, ਉਹਦਾ ਕੋਈ ਫਾਇਦਾ ਹੀ ਨਹੀਂ ਸੀ ਨਾ ਬੰਦਾ। ਇਹ ਤਾਂ ਹੈ, ਹਾਂ ਸਿੱਧਾ ਸਿੱਧਾ ਜਿਹੜਾ ਯੈਲੋ ਜਿਹਾ ਦਿਖਾ ਰਿਹਾ ਮੈਪ ਤੇ, ਇਹ ਸਾਰੀ ਟਨਲ ਹੀ ਆ। 4 ਕਿਲੋਮੀਟਰ ਹੋ ਗਿਆ, 2 ਰਹਿ ਗਏ 200 ਮੀਟਰ। ਇਹ ਤਾਂ ਕੋਈ ਚਾਨਣ ਹੀ ਨਹੀਂ ਆਇਆ, ਨੈਟਵਰਕ ਕੱਟ ਗਿਆ ਪਰ ਸਾਰਾ। ਹਾਂ ਨੈਟਵਰਕ ਕੱਟ ਗਿਆ। ਟਾਈਮ ਹੋ ਗਿਆ ਜੀ 11 ਅਤੇ 140 ਕਿਲੋਮੀਟਰ ਰਹਿੰਦਾ ਹਲੇ ਸ਼੍ਰੀਨਗਰ, ਅਤੇ 3.5 ਘੰਟੇ ਕਹਿ ਰਿਹਾ ਵੀ 2:30 ਨੂੰ ਪਹੁੰਚ ਜਾਵਾਂਗੇ ਜਿਵੇਂ। ਅਤੇ ਹੁਣ ਤੱਕ ਅਸੀਂ ਬਠਿੰਡੇ ਤੋਂ ਆ ਗਏ ਕਿੰਨਾ, 498 500 ਹੀ ਲਾਓ, 500 ਕਿਲੋਮੀਟਰ ਆ ਗਏ ਬਠਿੰਡੇ ਤੋਂ। ਅਤੇ ਤੇਲ ਦੇ ਹਲੇ ਵੀ ਐਂ ਲਾ ਲਓ ਵੀ ਤੁਸੀਂ 4 ਪਏ ਨੇ ਦੇਖੋ, ਅਤੇ 15 ਦੀ ਐਵਰੇਜ ਦੇ ਰਹੀ ਆ, ਬਹੁਤ ਵਧੀਆ ਐਵਰੇਜ ਦੇ ਰਹੀ ਆ ਗੱਡੀ। ਆਹ ਦੇਖੋ ਜੀ ਤੁਸੀਂ 9 something ਕਿਲੋਮੀਟਰ 'ਤੇ ਸ਼ੋ ਸ਼ੁਰੂ ਹੋਇਆ ਸੀਗਾ ਇਹ ਟਨਲ, ਆਹ ਰਹਿਦਾ ਇੱਥੇ 1.9 8 ਕਿਲੋਮੀਟਰ ਲੰਬੀ ਟਨਲ ਸੀ, ਖਤਮ ਹੋਈ ਆ ਉਦੋਂ ਦੀ। ਬਹੁਤ ਵੱਡਾ ਪ੍ਰੋਜੈਕਟ ਹੈ, ਪਤਾ ਨਹੀਂ ਕਿੰਨੇ ਹੀ ਸਾਲ ਲੱਗੇ ਹੋਣਗੇ ਇਹਨੂੰ ਪੂਰੇ ਕਰਦਿਆਂ ਨੂੰ। ਅਤੇ ਵਿੱਚ ਇੱਕ ਜਾਮ ਵੀ ਲੱਗਿਆ ਹੋਇਆ ਸੀ ਕੋਈ ਸੜਕ 'ਤੇ ਨਾ, ਆਪਣਾ ਉਹ ਖੜ ਗਈ ਸੀ ਬੱਸ, ਅਤੇ ਉਹਦੇ ਕਰਕੇ ਬੜਾ ਬਲੋਕੇਜ ਹੋਈ ਸੀ, ਅਤੇ ਉੱਥੇ ਲੱਗ ਗਏ ਸੀਗੇ ਤੁਹਾਨੂੰ 5 ਮਿੰਟ ਹੀ ਵੱਧ ਲੱਗਿਆ ਵੈਸੇ, ਕੋਈ ਜ਼ਿਆਦਾ ਨਹੀਂ। ਟਨਲ ਦਾ ਟੋਲ ਹੀ ਹੈ ਇਹ ਇਕੱਲਾ ਜਿੱਥੇ ਤੱਕ ਮੈਨੂੰ ਲੱਗ ਰਿਹਾ, ਲੱਗਦਾ ਤਾਂ ਹੀ ਹੈ। ਚੱਲਦੇ ਆ ਰਹੇ ਜੀ ਹੌਲੀ ਹੌਲੀ, 35 ਕਿਲੋਮੀਟਰ ਰਹਿ ਗਿਆ ਸ਼੍ਰੀਨਗਰ, ਪਰ ਸਾਡੇ ਨਾਲ ਇੱਕ ਨਾ ਆਰਮੀ ਦਾ ਕੌਨਵੋਏ ਚੱਲਿਆ ਹੋਇਆ, ਉਹਨੇ ਬਹੁਤ ਤੰਗ ਕੀਤਾ। ਤੰਗ ਐਂ ਕੀਤਾ ਵੀ ਇਹਨਾਂ ਦਾ ਕੋਈ ਰੂਲ ਹੋਣਾ ਵੀ ਵਿੱਚ ਦੀ ਮਤਲਬ ਕੋਈ ਸਿਵਲ ਗੱਡੀ ਕੋਈ ਵਿੱਚ ਨਹੀਂ ਆਉਣੀ ਚਾਹੀਦੀ ਕੌਨਵੋਏ ਦੇ, ਉਹ ਜਦੋਂ ਵੀ ਕੋਈ ਗੱਡੀ ਆਇਆ ਕਰੇ ਜਾਂ ਕੋਈ ਪੁਲ ਆਇਆ ਕਰੇ ਉਹ ਸਾਈਡ 'ਤੇ ਲਵਾ ਲੈਂਦੇ ਸੀ ਸਾਰੀਆਂ ਗੱਡੀਆਂ, ਉਹ ਅੱਗੇ ਨਿਕਲ ਜਾਂਦੇ ਸੀਗੇ ਅਤੇ ਫੇਰ ਤੋਰ ਦਿੰਦੇ ਹੁੰਦੇ ਸੀ, ਉਹ ਇੰਨੇ ਫੇਰ ਰਲ ਜਾਂਦੇ ਹੁੰਦੇ ਅਸੀਂ, ਮਤਲਬ ਇਹ ਕਰਦੇ ਕਰਦੇ ਘੱਟੋ ਘੱਟ 10-15 ਵਾਰ ਰੋਕਿਆ ਸਾਨੂੰ ਆਰਮੀ ਵਾਲੇ ਨੇ, ਮਤਲਬ ਇਕੱਲੇ ਸਾਨੂੰ ਨਹੀਂ ਮਤਲਬ ਸਾਰੀ ਸਿਵਲ ਗੱਡੀਆਂ ਨੂੰ। ਲੌਜਿਕ ਜਿਹਾ ਸਮਝ ਨਹੀਂ ਲੱਗਿਆ ਵੀ, ਕਿਉਂਕਿ ਅੱਗੇ ਜਾ ਕੇ ਫੇਰ ਰਲ ਜਾਂਦੇ ਹਾਂ, ਉਹ ਫੇਰ ਹੌਲੀ ਕਰਾ ਦਿੰਦੇ ਨੇ ਰੋਕ ਲੈਂਦੇ ਨੇ ਸਾਨੂੰ, ਅਤੇ ਫੇਰ ਰਲ ਜਾਂਦੇ ਫੇਰ ਰੋਕ ਲਾ ਦਿੰਦੇ ਨੇ, ਪਤਾ ਨਹੀਂ ਵੀ ਕੀ ਚੱਕਰ ਹੈ ਵੀ, ਜਾਂ ਤਾਂ ਇੱਕ ਵਾਰ ਤੁਸੀਂ ਅੱਗੇ ਲੰਘਣ ਦੇ ਦਿਓ। ਚਲੋ ਹੋਊਗਾ ਕੋਈ ਇਹਨਾਂ ਦਾ ਕੋਈ ਪ੍ਰੋਟੋਕੋਲ ਪਤਾ ਨਹੀਂ ਵੈਸੇ, ਪਰ ਬੜਾ ਮਤਲਬ ਫਰਸਟ੍ਰੇਟਿੰਗ ਥਿੰਗ ਹੈ ਇਹ। ਅਤੇ ਇੱਕ ਆਹ ਰੋਡ ਦੇਖੋ ਕਿੰਨਾ ਚੌੜਾ ਰੋਡ ਹੈ, ਇਹ ਵੈਸੇ ਸਾਨੂੰ ਤਾਂ ਲੱਗਦਾ ਵੀ ਇਹ ਰਨਵੇ ਹੀ ਬਣਾਇਆ ਹੋਇਆ ਇੱਕ ਐਮਰਜੈਂਸੀ, ਬਾਕੀ ਪਤਾ ਨਹੀਂ, ਕਿਉਂਕਿ ਇੰਨਾ ਚੌੜਾ ਰੋਡ ਉੱਦਾਂ ਦਾ ਕੋਈ ਤੁੱਕ ਬਣਦੀ ਨਹੀਂ ਵੀ, ਇਹੀ ਲੱਗਦਾ ਵੀ ਕਿਉਂਕਿ ਬੇਸ ਲੰਘ ਕੇ ਹਟਿਆ ਸੀ ਇੱਥੋਂ ਨੇੜੇ ਵੀ ਸ਼ਾਇਦ ਇਹ ਰਨਵੇ ਬਣਾਇਆ ਹੋਊਗਾ ਵੀ ਐਮਰਜੈਂਸੀ ਲੈਂਡਿੰਗ ਵਗੈਰਾ ਲਈ, ਕਿਉਂਕਿ ਅੱਗੇ ਫੇਰ ਪਤਲਾ ਹੋ ਗਿਆ ਰੋਡ ਆ, ਉਹ ਦੇਖੋ ਅੱਗੇ ਦੇਖਦਾ ਹੋਣਾ ਤੁਹਾਨੂੰ, ਪਰ ਇੱਥੋਂ ਵਿਊ ਬੜੇ ਸੋਹਣੇ ਆ ਰਿਹਾ ਹੁਣ ਤਾਂ। ਆਹ ਵੇਖੋ ਤੁਸੀਂ ਆਹ ਸਿੰਗਲ ਰੋਡ ਆ ਗਿਆ ਅੱਗੇ ਦੇਖੋ ਹੁਣ ਤੁਸੀਂ, ਵੀ ਤਾਂ ਸਾਨੂੰ ਇਹ ਆਈਡੀਆ ਲੱਗ ਰਿਹਾ ਕਾਫੀ ਲੰਬਾ ਸੀ ਇਹ, 3-4 ਕਿਲੋਮੀਟਰ ਦਾ ਲੰਬਾ ਚੌੜਾ ਰੋਡ ਸੀਗਾ ਇਹ, ਸਾਨੂੰ ਇਹੀ ਲੱਗਦਾ ਵੀ ਇਹ ਸਿਰਫ ਰਨਵੇ ਕਰਕੇ ਹੀ ਇੰਨਾ ਚੌੜਾ ਬਣਾਇਆ ਹੋਇਆ। ਆਹ ਦੇਖੋ, ਹਾਂ ਤਾਰਾਂ ਲਾ ਕੇ ਸਪੈਸ਼ਲ ਉੱਧਰ ਰੋਕਿਆ ਹੋਇਆ ਜਿਵੇਂ, ਐਂ ਰੋਕ ਰੋਕ ਕੇ
ਤੇ ਫੇਰ ਲੰਘਾਣ ਲੱਗ ਜਾਂਦੇ ਨੇ ਵੀ ਪਤਾ ਨੀ ਕੀ ਚੱਕਰ ਹੈ ਇਹ ਇੱਥੋਂ ਰਹਿ ਗਿਆ ਜੀ 44 ਕਿਲੋਮੀਟਰ ਸ਼੍ਰੀਨਗਰ 2:52 ਹੋ ਗਏ ਦੁਪਹਿਰ ਦੇ ਤੇ 3:30 ਦਾ ਅੰਦਾਜ਼ਾ ਕਹਿ ਰਿਹਾ ਵੀ ਨੈੱਟ ਪਹੁੰਚ ਜਾਣਾ ਤੁਸੀਂ ਮੈਪ 45 ਕੁ ਮਿੰਟਾਂ 'ਚ ਬਾਕੀ ਦੇਖ ਰਿਹਾ ਜੇ ਹੋਰ ਰੋਕਿਆ ਤਾਂ ਫਿਰ ਤਾਂ ਘੰਟਾ ਵੀ ਲੱਗ ਜੂਗਾ ਸਾਨੂੰ ਹੋਰ ਤੇ ਕਿਲੋਮੀਟਰ ਵੀ ਨਹੀਂ 100-100 ਮੀਟਰ ਤੇ ਪੁਲਿਸ ਆਪਣਾ ਆਰਮੀ ਵਾਲੇ ਖੜੇ ਆ ਪਿਛਲੇ ਮੈਨੂੰ ਲੱਗਦਾ 100 ਕਿਲੋਮੀਟਰ ਤੋਂ ਹੀ ਚੱਲਦਾ ਆ ਰਿਹਾ ਇਹ ਹੈ ਨਾ ਹਰੇਕ ਮਤਲਬ 100 ਮੀਟਰ ਤੇ ਆਰਮੀ ਵਾਲਾ ਬੰਦਾ ਖੜਾ ਕੋਈ ਮਤਲਬ ਵੀ ਇੰਨਾ ਇੰਨੀ ਆਰਮੀ ਹੈ ਇੱਥੇ ਸਕਿਉਰਿਟੀ ਕਹਿ ਸਕਦੇ ਆਪਾਂ ਟੋਲ ਕੋਈ ਬਾਹਲੇ ਨੀ ਲੱਗੇ ਵੈਸੇ ਆਪਾਂ ਨੂੰ 10-10 ਵੀ ਨੀ ਕਹਿ ਸਕਦੇ 8-8 ਕੁ ਟੋਲ ਲੱਗੇ ਆਪਾਂ ਨੂੰ ਮਿਲਣਾ ਸਾਰੇ ਬਾਕੀ ਅੱਗੇ ਦੇਖਦੇ ਹਲੇ ਸ਼੍ਰੀਨਗਰ ਤੋਂ ਲੇਹ ਵਾਲਾ ਉੱਥੇ ਕੀ ਬਣਦਾ ਨਮਕੀਨ ਚੱਲ ਰਿਹਾ ਨਾਲ ਥੋੜਾ ਥੋੜਾ ਮੂੰਹ ਮਾਰੀ ਜਾਂਦੇ ਆ ਕਿਉਂਕਿ ਭੁੱਖ ਲੱਗਦੀ ਰਹਿੰਦੀ ਹੈ ਫਿਰ ਬਸ ਚਾਹ ਦੀ ਤੋੜ ਆ ਇੱਕ ਚਾਹ ਪੀਣੀ ਆ ਬਸ ਥੋੜਾ ਰੁੱਕ ਕੇ ਕੀ ਬਸ 1.5 ਘੰਟੇ ਪਹੁੰਚ ਕੇ ਚਾਹ ਹੀ ਪੀਣੀ ਆ ਫਿਰ ਅੱਗੇ ਆਪਾਂ ਜੀ ਪੁਲਵਾਮਾ ਕ੍ਰੋਸ ਕਰਿਆ ਅਤੇ ਇੱਥੋਂ ਨਾ 15 ਕਿਲੋਮੀਟਰ ਰਹਿ ਗਿਆ ਬਸ ਸ਼੍ਰੀਨਗਰ ਅਤੇ ਚਾਹ ਪੀਣ ਰੁਕੇ ਸੀਗੇ ਅਤੇ ਇੱਥੇ ਇੱਕ ਬਾਈ ਦਾ ਮਤਲਬ ਕੰਮ ਚੱਲਦਾ ਸੀਗਾ ਥੋੜ੍ਹਾ ਸ਼ਿਲਾਜੀਤ ਵਗੈਰਾ ਦਾ ਤੁਸੀਂ ਪਿੱਛੇ ਤੁਸੀਂ ਦੇਖ ਸਕਦੇ ਹੋ ਅਤੇ ਇਹ ਬਾਈ ਰਾਜਪੁਰੇ ਪੜ੍ਹ ਕੇ ਆਇਆ ਸੁਆਇਟ ਦੇ ਵਿੱਚ ਅਤੇ ਤੋਂ ਥੋੜ੍ਹਾ ਜਾਣਕਾਰੀ ਲਈ ਆ ਰਸਤੇ ਵਗੈਰਾ ਦੀ ਵੀ ਕਿੱਧਰ ਨੂੰ ਜਾਣਾ ਆਪਾਂ ਕਿੱਧਰ ਨੂੰ ਨਹੀਂ ਜਾਣਾ ਅਤੇ ਚੰਗੀਆਂ ਚੰਗੀਆਂ ਜਗ੍ਹਾਵਾਂ ਦਾ ਅਤੇ ਫਿਰ ਆਪਾਂ ਉਸ ਹਿਸਾਬ ਨਾਲ ਆਪਾਂ ਪਲੈਨ ਬਣਾਵਾਂਗੇ ਅਤੇ ਫਿਰ ਚੱਲਦੇ ਹਾਂ ਅਤੇ ਟਾਈਮ ਬਹੁਤ ਲੱਗ ਰਿਹਾ ਪਰ ਕੋਈ ਗੱਲ ਨਹੀਂ ਖੜੀ ਆ ਆਪਣੀ ਗੱਡੀ ਅਤੇ ਸਾਥ ਵਧੀਆ ਦੇ ਰਹੀ ਹੈ ਬਾਕੀ ਇੱਥੇ ਤੁਸੀਂ ਮਾਹੌਲ ਦੇਖੋ ਅਗਰਵਿੰਦਰ ਸਿੰਘ ਬੈਠਾ ਫੋਨ 'ਤੇ ਲੱਗਿਆ ਚਾਹ ਆ ਗਈ ਹੈ ਇੱਥੇ ਜੁੜੇ ਰਹੋ ਜੀ ਜਿਹਨੇ ਸਬਸਕ੍ਰਾਈਬ ਆਪਣਾ ਚੈਨਲ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਿਓ ਲਾਈਕ ਕਮੈਂਟ ਕਰਿਓ ਅਤੇ ਤੁਹਾਨੂੰ ਅੱਗੇ ਐਵੇਂ ਹੋਰ ਵਧੀਆ ਥਾਵਾਂ 'ਤੇ ਲੈ ਕੇ ਚੱਲਦੇ ਆਪਾਂ ਜੁੜੇ ਰਹੋ ਤੁਸੀਂ ਆਪਾਂ ਪਹੁੰਚ ਗਏ ਜੀ ਸ਼੍ਰੀਨਗਰ ਅਤੇ ਡੱਲ ਲੇਕ ਦੇ ਨਾਲ ਨਾਲ ਜਾ ਰਹੇ ਹਾਂ ਅਤੇ ਆਹ ਦੇਖੋ ਡੱਲ ਲੇਕ ਦਾ ਵਿਊ ਆਹ ਫੜ ਕੇ ਨਾ ਬਾਹਰੋਂ ਸਾਰਾ ਇੱਥੋਂ ਮਾਊਂਟੇਨ ਵਿਊ ਵੀ ਦਿਖਦਾ ਇੱਥੋਂ ਪਿੱਛੋਂ ਕਰੀਬ ਲੱਗਦਾ 1.5 ਕਿਲੋਮੀਟਰ ਤੋਂ ਚੱਲਦੇ ਆ ਰਿਹਾ ਸੀ ਨਾ ਅਤੇ ਆਹ ਡੱਲ ਲੇਕ ਦੇ ਨਾਲ ਨਾਲ ਬਹੁਤ ਰਸਤੇ ਬੰਦ ਕੀਤੇ ਹੋਏ ਨੇ ਆਰਮੀ ਵਾਲਿਆਂ ਨੇ ਘੁੰਮ ਘੁਮਾ ਕੇ ਮਸਾਂ ਕਿਤੇ ਪਹੁੰਚਾਂਗੇ ਹਲੇ ਵੀ ਸਾਨੂੰ 2 ਕਿਲੋਮੀਟਰ ਕਹਿ ਰਿਹਾ ਮੈਪ ਵੀ ਜਿਹੜੀ ਐਗਜੈਕਟ ਲੋਕੇਸ਼ਨ ਹੈ ਵੀ ਉੱਥੇ ਜਾ ਸਕਦੇ ਹੋ ਤੁਸੀਂ ਫਿਰ ਉੱਥੇ ਦੇਖਾਂਗੇ ਪਾਰਕਿੰਗ ਪੂਰਕਿੰਗ ਲਾ ਕੇ ਫਿਰ ਉਤਰਾਂਗੇ ਥੱਲੇ ਸੋਰੀ ਡੱਲ ਲੇਕ ਕਿੰਨਾ ਸੋਹਣਾ ਯਾਰ ਇੱਧਰ ਉਹ
ਚਾਰੇ ਪਾਸੇ ਆਪਾਂ ਘੁੰਮ ਕੇ ਜਾਣਾ ਉੱਧਰਲੇ ਪਾਸੇ ਉਹ ਪਰਲੇ ਪਾਸੇ ਤੱਕ ਜਾਣਾ ਉਹ ਘਾਟ ਬਣੇ ਹੋਏ ਨੇ ਨਾ ਜਿਵੇਂ ਆਦੇ ਬੋਟਿੰਗ ਸਿਸਟਮ ਹੀ ਆ ਬਸ ਬੋਟ ਬੋਟ ਹੀ ਦੇਖ ਤੂੰ ਕਿੰਨੀਆਂ ਖੜੀਆਂ ਉਹ ਅੱਗੇ ਫੁਹਾਰੇ ਦੇਖੀ ਸਾਹਮਣੇ ਪਾਰਕਿੰਗ ਵੀ ਹੋਊਗੀ ਇੱਥੇ ਡੁਬਈ ਵਾਲਾ ਸੀਨ ਨਹੀਂ ਲੱਗਦਾ ਮੈਨੂੰ ਪਰ ਵਧੀਆ ਬਣਾਇਆ ਹੋਇਆ ਨਾ ਉੱਦਾਂ ਡਾਇਰੈਕਸ਼ਨ ਨੇ ਉਹ ਸੀਨਰੀ ਦੇ ਗਿਆ ਆਪਾਂ ਆ ਗਏ ਜੀ ਡੱਲ ਲੇਕ ਅਤੇ ਪਲੈਨ ਥੋੜ੍ਹਾ ਜਿਹਾ ਚੇਂਜ ਹੋ ਗਿਆ ਆਪਾਂ ਚੱਲਿਆ ਜੀ ਅੱਗੇ ਸੋਨਮਾਰਗ ਆਪਾਂ ਸ਼੍ਰੀਨਗਰ ਨਹੀਂ ਰੁਕਣਾ ਉਹ ਇੱਥੋਂ ਡੱਲ ਲੇਕ ਦੇਖ ਕੇ ਆਪਾਂ ਸਿੱਧਾ ਸੋਨਮਾਰਗ ਹੀ ਜਾਣਾ ਕਿਉਂਕਿ ਸਾਨੂੰ ਕਿਸੇ ਨੇ ਰੈਕਮੈਂਡ ਕੀਤਾ ਸੀਗਾ ਵੀ ਇੱਥੇ ਕੁਛ ਨਹੀਂ ਜ਼ਿਆਦਾ ਤਾਂ ਦੇਖਣ ਵਾਲਾ ਅਤੇ ਤਾਂ ਕਰਕੇ ਫਿਰ ਇਹੀ ਪਲੈਨ ਬਣਿਆ ਹੈਗਾ ਵੀ ਆਪਾਂ ਇੱਥੇ ਆਹ ਡੱਲ ਲੇਕ 'ਤੇ ਥੋੜ੍ਹਾ ਫੋਟਾ ਫੋਟਾ ਕਰਾ ਕੇ ਆਪਣੀ ਮਤਲਬ ਮੈਮਰੀ ਇਕੱਠੀ ਕਰਕੇ ਅਤੇ ਫਿਰ ਆਪਾਂ ਨਿਕਲਾਂਗੇ ਸੋਨਮਾਰਗ ਨੂੰ ਅਤੇ ਕੱਲ੍ਹ ਨੂੰ ਨਿਕਲਣਾ ਆਪਾਂ ਅੱਗੇ ਲੇਹ ਨੂੰ ਆਹ ਆ ਗਈ ਬੋਟਿੰਗ ਸਿਸਟਮ ਜੀ ਇੱਥੇ ਸਾਰਾ ਆਹ ਸਾਰਾ ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਆਉਂਦਾ ਇੱਥੇ ਹਾਂ ਜੇ ਕਿਸੇ ਨੇ ਕਰਾਉਣਾ ਹੋਵੇ ਦੇਖੋ ਇੱਥੇ ਫੋਟੋ ਸ਼ੂਟ ਵਗੈਰਾ ਮਹਾਰਾਜਾ ਟਾਈਪ ਫੀਲਿੰਗ ਕਿਤਨੀ ਪੇਮੈਂਟ ਕਰ ਵੈਸੇ ਕਿਆ ਚਾਰਜ ਕੇ ਕਰਤੇ ਹੋ ਸਰ ਆਪ ਯਾ ਪਰ ਰੈਡ ਕੇ ਸਾਡੋ ਰੈਡ ਹੋ ਨਾ ਉਹ ਬੰਦਾ ਜਾਣਾ ਹੈ ਆਪਕੋ ਲੋਰੀ ਕਿਤੇ ਆ ਕਿਆ ਹੈ ਪਤਾ ਆਪਕੋ ਸਵਾਰੀ ਕਿਤੇ ਆ ਪਹਿਲੇ ਪਤਾ ਸਵਾਰੀ ਕਿਤੇ ਆ ਦੋ ਹੀ ਹੈ ਬਸ ਦੋ ਹੈ ਯਾ ਪਰ ਰੈਡ ਕੇ ਸਾ 5 ਪੰਡ ਵਾਲਾ ਵੀ 8 ਪੰਡ ਵਾਲਾ ਵੀ 1 ਪੰਡ ਵਾਲਾ ਵੀ ਕੋਈ ਨਾ ਰੈਡ ਕਰਨਾ ਹੈ ਸਮਝਾ ਨਹੀਂ ਸਮਝੇ ਨਹੀਂ ਹਮ ਕੈਸੇ 5 ਪੁਆਇੰਟ ਕਰੇਗੇ 5 ਪੁਆਇੰਟ ਆਏਗਾ ਸੁਪਰ ਖੜਾ ਆਏਗਾ ਟੀ ਪੁਆਇੰਟ ਆਏਗਾ ਹਾਊ ਟੂ ਸਕੋਰ ਆਏਗਾ ਲੋਕ 5 ਮਿੰਟ ਮੇ 5 ਪੁਆਇੰਟ 5 ਪੁਆਇੰਟ ਓਕੇ ਪੁਆਇੰਟ ਕੇ ਹਿਸਾਬ ਸੇ ਕਹਾਂ ਕਹਾਂ ਹੋਣਗੇ ਉਹ 5 ਪੁਆਇੰਟ ਦੂਸਰਾ ਤਾਂ 8 ਪੁਆਇੰਟ ਪੂਰਾ ਰਾਊਂਡ ਦਾ ਠੀਕ ਹੈ ਉਸ ਦਾ ਮਿਲਾ ਬਾਜ਼ਾਰ ਫਲੋਟਿੰਗ ਵਾਟਰ ਲੋਟਸ ਐਦਰ ਬ੍ਰਿਜ ਠੀਕ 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 ਹੈ ਆ 5 ਕਾ ਵੀ ਬਤਾ ਦਿਓ 8 ਕਾ ਵੀ ਬਤਾ ਦਿਓ 8 ਮਿੰਟ ਟਾਈਮ ਲੱਗਦਾ ਹੈ ਪੌਣਾ ਘੰਟਾ ਪੌਣਾ ਘੰਟਾ ਠੀਕ ਹੈ ਮੋਟਰ ਕਿਤਨੇ ਚਾਰਜਸ ਫੁੱਲ ਕਰੇਗੇ 3800 3800 ਓਕੇ ਐਂਡ 8 ਕਾ 5 ਕਾ 2500 ਦੋਨੋਂ ਕਾ ਕਿ ਬੋਟ ਕਾ ਹੀ ਮਤਲਬ ਮਤਲਬ ਅਗਰ ਬੰਦੇ 5 ਹੋ ਚਾਹੇ 10 ਹੋ ਅਲਾਊਡ 4 ਤੱਕ ਰੇਟ ਇਹ ਕੀ ਹੈ ਮਤਲਬ ਓਕੇ ਠੀਕ ਹੈ ਠੀਕ ਮਹਿੰਗਾ ਯਾਰ ਮਹਿੰਗਾ ਕੰਮ ਹੈ ਨਾ 3600 ਰੁਪਇਆ ਮਹਿੰਗਾ ਹੋਰ 3600 ਜੈਟ ਸਕੀ ਦਾ ਜੈਟ ਸਕੀ ਵੀ ਮਹਿੰਗਾ ਹੀ ਹੋਊਗਾ ਫਿਰ ਕਿਹੜੀ ਜੈਟਸ ਕੀ ਆਪਾਂ ਕਰਨੀ ਤਾਂ ਹੈ ਨਹੀਂ ਯਾਰ ਕੀ ਖਿਆਲ ਹੈ ਨਹੀਂ ਉਹ ਤਾਂ ਹੈ ਗੰਦੇ ਜਿਹਾ ਪਾਣੀ ਬਾਲੀ ਗਏ ਸੀ ਨਾ ਬਾਲੀ ਵੀ ਇਹੋ ਜਿਹਾ ਤੁਸੀਂ ਸੀਗਾ ਉਦੋਂ ਮੈਂ ਡਿੱਗ ਵੀ ਪਿਆ ਸੀ ਬਾਈ ਸੁਖਨਾ ਲੇਕ ਅਤੇ ਇਹ ਲੇਕ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਮਤਲਬ ਜੇ ਕਹੀਏ ਤਾਂ ਬਾਹਲੀ ਕੋਈ ਸਾਫ਼ ਨਹੀਂ ਹੈਗੀ ਨਹੀਂ ਇੱਧਰ ਦਾ ਇੱਧਰ ਉੱਧਰ ਵੀ ਮੈਨੂੰ ਲੱਗਦਾ ਵਧੀਆ ਨਹੀਂ ਹੋਣਾ ਯਾਰ ਹੈਗਾ ਤਾਂ ਮਿਕਸ ਹੀ ਹੈ ਇਹ
ਆ ਦੇਖੋ ਪਾਣੀ ਚ ਉਦਾਂ ਹੀ ਮਤਲਬ ਪਤਾ ਲੱਗਦਾ ਵੀ ਸਾਫ ਨਹੀਂ ਹੈਗਾ ਪਾਣੀ। ਇਹ ਜਿਵੇਂ ਤੁਸੀਂ ਸੁਣੀ ਚੁੱਕੇ ਹੋ ਵੀ ਭਾਈ ਰੇਟ ਬੋਟਿੰਗ ਦਾ ਕੀ ਆ, ਚਾਰ ਜਣੀ ਅਲਾਊਡ ਨੇ ਤੇ 2500 ਹੈ ਜੇ ਪੰਜ ਪੁਆਇੰਟਾਂ ਦਾ ਜਾਣਾ ਤੇ 8 ਪੁਆਇੰਟ ਪੰਜ ਪੁਆਇੰਟ ਤੇ 8 ਪੁਆਇੰਟਾਂ ਦਾ ਹੈਗਾ 3800। ਜੋ ਬਾਹਲਾ ਹੀ ਨਜਾਇਜ਼ ਲੱਗ ਰਿਹਾ ਰੇਟ। ਬਾਕੀ ਆਹ ਦੇਖੋ ਤੁਸੀਂ ਆਹ ਸਾਰੀ ਧੁਰ ਤੱਕ ਅੱਗੇ ਡੱਲ ਲੇਕ ਹੀ ਆ ਤੇ ਆਹ ਫੁਹਾਰੇ ਚੱਲ ਪਏ ਲਓ। ਉਹ ਆਪਣਾ ਪੁਆਇੰਟ ਉੱਧਰ ਸੀਗਾ ਫੁਹਾਰਿਆਂ ਵਾਲਾ, ਆਹ ਇੱਧਰ ਅੱਡ ਆ ਗਿਆ। ਵਧੀਆ ਲੱਗ ਰਿਹਾ ਨਾ ਫੁਹਾਰੇ, ਇਹ ਤਾਂ ਦੁਬਈ ਵਾਲਾ ਕੰਮ ਕੀਤਾ ਹੋਇਆ। ਕੁਛ ਐਵੇਂ ਦਾ ਨਜ਼ਾਰਾ ਜੀ ਇੱਥੇ ਅਤੇ ਹੁਣ ਆਪਾਂ ਜਾਵਾਂਗੇ ਸੋਨਮਾਰਗ। ਉਹ ਹੈਗਾ ਇੱਥੋਂ 2 ਘੰਟੇ ਦੀ ਡਰਾਈਵ 'ਤੇ, 85 ਕਿਲੋਮੀਟਰ ਹੈ ਉਹੀ ਸਾਡਾ। ਲੇਹ ਦਾ ਰਸਤਾ ਘੱਟ ਜੂਗਾ, 440 ਕਿਲੋਮੀਟਰ ਕਹਿ ਰਿਹਾ ਸੀ ਲੇਹ, ਅਤੇ ਸਾਨੂੰ ਐਂ ਵੀ ਕੱਲ੍ਹ ਨੂੰ ਸ਼ਾਮ ਨੂੰ ਜੇ ਅਸੀਂ ਲੇਹ ਪਹੁੰਚ ਜਾਈਏ ਅਤੇ ਫਿਰ ਉਹ ਤੋਂ ਬਾਅਦ ਦੇਖਦੇ ਹਾਂ। ਜੁੜੇ ਰਹੋ ਜੀ, ਮਿਲਦੇ ਹਾਂ ਅੱਗੇ ਫਿਰ ਤੁਹਾਨੂੰ। ਆਪਾਂ ਜੀ ਚੱਲੇ ਹੋਏ ਹਾਂ ਸੋਨਮਾਰਗ ਵੱਲ ਅਤੇ ਕਿਲੋਮੀਟਰ ਰਹਿ ਗਏ 40 ਕੁ ਅਤੇ ਸੜਕ ਠੀਕ ਠਾਕ ਹੈ ਮਤਲਬ, ਅਤੇ ਆਪਣਾ ਘੰਟਾ ਲੱਗਣਾ ਇੱਕ ਹੋਰ, ਹਲੇ 7 ਵੱਜ ਗਏ ਨੇ ਅਤੇ 8 ਕੁ ਵਜੇ ਦਾ ਪਹੁੰਚਣ ਦਾ ਅੰਦਾਜ਼ਾ ਹੈਗਾ ਵੀ ਪਹੁੰਚਾਂਗੇ ਆਪਾਂ। ਬਾਕੀ ਤੁਸੀਂ ਆ ਮੈਪ 'ਤੇ ਦੇਖੋ ਅਤੇ ਰਸਤਾ ਮਤਲਬ ਮੋੜ ਘੋੜ ਨਹੀਂ ਹੈਗੇ, ਬਟ ਟ੍ਰੈਫਿਕ ਬਹੁਤ ਜ਼ਿਆਦਾ ਉਹਦੇ ਕਰਕੇ ਸਾਨੂੰ ਬਹੁਤ ਟਾਈਮ ਲੱਗ ਰਿਹਾ। ਕੱਲ੍ਹ ਦਾ ਜਿਹੜਾ ਹੈਗਾ ਪਲੈਨ ਵੀ ਆਪਣਾ ਸੋਨਮਾਰਗ ਤੋਂ ਚੱਲ ਕੇ ਦੇਖਦੇ ਆਪਾਂ ਕਿੱਧਰ ਨੂੰ ਜਾਣਾ, ਹਾਲੇ ਘਰ ਜਾਂ ਉੱਥੇ ਆਪਣਾ ਹੋਟਲ ਜਦੋਂ ਰੂਮ ਲੈ ਲਿਆ ਫਿਰ ਉੱਥੇ ਜਾ ਕੇ ਪਲੈਨ ਬਣਾਵਾਂਗੇ ਆਪਾਂ ਮੈਂ ਅਤੇ ਗੁਰਵਿੰਦਰ, ਅਤੇ ਫਿਰ ਵੀ ਕਿੱਧਰ ਨੂੰ ਜਾਣਾ ਹੈਗਾ ਫਿਰ ਉਸ ਹਿਸਾਬ ਨਾਲ ਤੁਹਾਨੂੰ ਕੱਲ੍ਹ ਨੂੰ ਆਪਾਂ ਅਪਡੇਟ ਕਰਾਂਗੇ ਉਸ ਚੀਜ਼ ਬਾਰੇ ਤਾਂ। ਬਾਕੀ ਹੁਣ ਚੱਲਦੇ ਹਾਂ ਘੰਟੇ ਕੁ ਤੱਕ ਰੂਮ ਵਗੈਰਾ ਲੈ ਕੇ ਅਤੇ ਫਿਰ ਰੈਸਟ ਕਰਾਂਗੇ, ਖਾਣਾ ਪੀਣਾ ਖਾਵਾਂਗੇ। ਬਾਕੀ ਫਿਰ ਮੈਂ ਤੁਹਾਨੂੰ ਪਹੁੰਚ ਕੇ ਰੂਮ ਦਾ ਵੀ ਟੂਰ ਦਊਂਗਾ ਮਾੜਾ ਜਿਹਾ ਵੀ ਕਿਹੋ ਜਿਹਾ ਰੂਮ ਕੋਈ ਮਿਲੂਗਾ ਨਹੀਂ ਮਿਲੂਗਾ ਇਹ ਵੀ ਨਹੀਂ ਪਤਾ। ਵੈਸੇ ਉਮੀਦ ਤਾਂ ਹੈਗੀ ਵੀ ਮਿਲ ਜੂਗਾ ਕਿਉਂਕਿ ਇਹ ਪੀਕ ਟਾਈਮ ਨਹੀਂ ਹੈਗਾ, ਇਹ ਸੀਜ਼ਨ ਨਹੀਂ ਹੈਗਾ, ਬਾਕੀ ਜਾ ਕੇ ਪਤਾ ਲੱਗੂਗਾ। ਅਤੇ ਚਲੋ ਜੀ ਮਿਲਦੇ ਹਾਂ ਫਿਰ ਪਹੁੰਚ ਕੇ। ਆਪਾਂ ਪਹੁੰਚ ਗਏ ਜੀ ਸੋਨਮਾਰਗ, ਐਂਟਰੀ ਗੇਟ ਅਸੀਂ ਪਾਰ ਕਰ ਲਿਆ, ਇੱਧਰੋਂ ਤੇਲ ਦੀ ਬੱਤੀ ਵੀ ਜਗ ਪਈ ਅਤੇ 4 ਕਿਲੋਮੀਟਰ ਹੀ ਰਹਿੰਦਾ ਵੈਸੇ ਤਾਂ ਅੰਦਰ ਹੀ ਆ ਗਏ ਹਾਂ। ਸਾਨੂੰ ਹੁਣ ਤੱਕ 2 ਮਤਲਬ ਐਂਟਰੀ ਪੁਆਇੰਟ 'ਤੇ ਰੋਕਿਆ ਗਿਆ ਜਿੱਥੇ ਆਪਾਂ ਉਹ ਦਿੰਦੇ ਹਾਂਗੇ ਆਪਣਾ ਕੀ ਕਹਿੰਦੇ ਆ ਉਹਨੂੰ ਕਿ ਐਂਟਰੀ ਫੀਸ, ਐਂਟਰੀ ਫੀਸ ਸੋਨਮਾਰਗ ਇੱਧਰ ਆ ਇੱਧਰ ਆ ਇੱਧਰ। ਅਤੇ ਇੱਕ ਤਾਂ ਜਿਵੇਂ ਆਪਣਾ ਸ਼੍ਰੀਨਗਰ ਪਹੁੰਚਣ ਵੇਲੇ 100 ਰੁਪਏ ਦੀ ਪਰਚੀ ਸੀਗੀ ਅਤੇ ਇੱਕ ਆ ਹੁਣ ਸੋਨਮਾਰਗ ਨਿਕਲਣ ਵੇਲੇ, ਸੋਨਮਾਰਗ 'ਚ ਪਹੁੰਚਣ ਵੇਲੇ ਇੱਥੇ ਪਹੁੰਚਣ ਵੇਲੇ 200 ਦੀ ਪਰਚੀ ਸੀ ਅਤੇ ਸ਼ਾਇਦ ਇੱਕ ਲੇਹ ਵੀ ਹੋਊਗੀ 100 ਰੁਪਏ ਦੀ ਪਰਚੀ, ਉਹ ਮਤਲਬ ਸਟੇਟ ਦਾ ਹੈਗਾ ਆਪਣਾ ਕੋਈ ਰੱਖਿਆ ਹੋਇਆ। ਅਤੇ ਆਹ ਦੇਖੋ ਇੱਥੋਂ ਅੱਗੇ ਹੁਣ ਬੋਰਡ ਆ ਗਿਆ ਕਾਰਗਿਲ, ਇੱਥੋਂ ਰਹਿ ਗਿਆ 123 ਕਿਲੋਮੀਟਰ ਅਤੇ ਲੇਹ 348 ਕਿਲੋਮੀਟਰ। ਅਤੇ ਅਸੀਂ ਮਤਲਬ ਹੁਣ ਤੁਸੀਂ ਗੱਡੀ ਦੀ ਐਵਰੇਜ ਦੇ ਹਿਸਾਬ ਨਾਲ ਜੇ ਆਪਾਂ ਦੱਸੀਏ ਤੁਹਾਨੂੰ 720 ਕਿਲੋਮੀਟਰ ਚੱਲੀ ਹੈ ਫੁੱਲ ਟੈਂਕ 'ਚ, ਜੇ ਉਹਦਾ ਅਸੀਂ ਬਠਿੰਡੇ ਨਿਕਲੇ ਉਦੋਂ ਫੁੱਲ ਕਰਾ ਕੇ ਨਿਕਲੇ ਸੀਗੇ ਅਤੇ ਤੁਸੀਂ ਦੇਖ ਲਓ ਵੀ 50 ਕੁ ਲੀਟਰ ਦਾ ਟੈਂਕ ਹੈ ਇਹਦਾ, 15 ਕੁ ਦੀ ਐਵਰੇਜ ਦੇ ਰਹੀ ਹੈ ਇੱਥੇ ਜਿਵੇਂ 13.8 ਲਿਖਿਆ ਆ ਰਿਹਾ, 13.8 ਹੀ ਲਾ ਲਓ ਚਲੋ। ਆਪਾਂ ਅੱਗੇ ਪਹੁੰਚ ਕੇ ਲੈਂਦੇ ਹਾਂ ਜੀ ਹੋਟਲ ਅਤੇ ਫਿਰ ਖਾਣਾ ਪੀਣਾ ਖਾਵਾਂਗੇ, ਪਰ ਉਹ ਤੋਂ ਪਹਿਲਾਂ ਟੈਂਕੀ ਵੀ ਫੁੱਲ ਕਰਾਉਣੀ ਹੈ ਜੇ ਕੋਈ ਪੰਪ ਆ ਗਿਆ। ਸੁਸਤੀ ਚੜ੍ਹਨ ਲੱਗ ਗਈ, 8 ਵੱਜ ਗਏ
ਉਹੀ ਅੰਦਾਜ਼ਾ ਮਤਲਬ ਵੀ 8 ਵਜੇ ਪਹੁੰਚਣ ਦਾ ਸੀਗਾ ਤੇ 8 ਵੱਜ ਗਏ ਤੇ ਹੁਣ ਐ ਵੀ ਕੱਲ ਨੂੰ ਟਾਈਮ ਸਿਰ ਅਸੀਂ ਲੇਹ ਪਹੁੰਚ ਸਕਦੇ ਹਾਂ ਲੇਹ ਪਹੁੰਚਾਂਗੇ ਜਾਂ ਪਤਾ ਨਹੀਂ ਕਿਤੇ ਹੋਰ ਜਾਵਾਂਗੇ ਇਹ ਵੀ ਨਹੀਂ ਪਤਾ ਹਲੇ ਦੇਖਦੇ ਹਾਂ ਬਾਕੀ ਤੇ ਰੋਡ ਵਧੀਆ ਨੇ ਰੋਡ ਦੇਖੋ ਤੁਸੀਂ ਬੜੇ ਮਤਲਬ ਸ਼ਾਨਦਾਰ ਬਣਾਇਆ ਅੱਗੇ ਜਦੋਂ ਅਸੀਂ ਸੋਨਮਾਰਗ ਐਂਟਰ ਕੀਤਾ ਹੈਗਾ ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ ਹੋਟਲ ਲੈ ਕੇ ਉਹ ਤੋਂ ਬਾਅਦ ਕਰਦੇ ਹਾਂ ਆਪਾਂ ਗੱਲ ਖਾਣਾ ਪੀਣਾ ਖਾ ਕੇ ਆਪਾਂ ਪਹੁੰਚ ਗਏ ਜੀ ਸੋਨਮਾਰਗ ਅਤੇ ਖਾਣਾ ਵਗੈਰਾ ਖਾ ਲਿਆ ਅਤੇ ਹੋਟਲ ਦਾ ਰੂਮ ਵੀ ਲੈ ਲਿਆ ਆਪਾਂ ਅਤੇ ਯਾਰ ਇੱਕ ਕਲੋਲ ਹੋ ਗਈ ਸੀ ਸਾਡੇ ਨਾਲ ਅੱਜ ਕਲੋਲ ਇਹ ਹੋਈ ਵੀ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਤੇਲ ਵਾਲੀ ਬੱਤੀ ਆ ਗਈ ਸੀ ਅਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਤੇਲ ਪਵਾਉਣਾ ਹੁਣ ਅੱਗੇ ਜਦੋਂ ਵੀ ਕੋਈ ਪੰਪ ਆਊਗਾ ਸੋਨਮਾਰਗ ਕੋਈ ਪੰਪ ਹੀ ਨਹੀਂ ਹੈਗਾ ਅਸਲ 'ਚ ਅਸੀਂ ਭੁਲੇਖੇ 'ਚ ਸੀਗੇ ਵੀ ਪੰਪ ਹੋਣਾ ਪਰ ਪੰਪ ਸੀਗਾ ਮਤਲਬ 10 ਕਿਲੋਮੀਟਰ ਥੱਲੇ ਸੋਨਮਾਰਗ ਤੋਂ ਅਤੇ ਜੇ ਮੈਂ ਕਹਾਂ ਤਾਂ ਰੇਂਜ ਗੱਡੀ ਦੀ ਸੀਗੀ ਸਾਰੀ 40 ਕੁ ਪਤਾ ਕਰਿਆ ਜੀ ਇੱਥੇ ਸੋਨਮਾਰਗ ਪਹੁੰਚ ਕੇ ਵੀ ਪੰਪ ਕਿਤੇ ਹੈਗਾ ਕਹਿੰਦੇ ਜੀ ਵਾਪਸ ਜਾਣਾ ਪੈਣਾ ਥੱਲੇ 13 ਕਿਲੋਮੀਟਰ ਬਸ ਤੁਸੀਂ ਇਹ ਲਾ ਲਓ ਵੀ ਪੂਰੀ ਸੂਰੀ ਚੱਲੀ ਗੱਡੀ ਫਿਰ ਉੱਥੇ ਟੈਂਕ ਭਰਾਇਆ ਦੁਬਾਰੇ ਫਿਰ ਦੁਬਾਰੇ ਵਾਪਸ ਆਏ 1 ਘੰਟਾ ਸਾਡਾ ਵੇਸਟ ਹੋ ਗਿਆ ਫਿਰ ਆ ਕੇ ਰੋਟੀ ਖਾਧੀ ਕਮਰਾ ਲਿਆ ਅਤੇ ਬਾਈ ਜਿਹੜਾ ਇੱਥੇ ਢਾਬਾ ਉਹ ਬੜਾ ਸਵਾਦ ਖਾਣਾ ਉਸ ਢਾਬੇ ਦਾ ਮੈਂ ਨਾਲ ਮੈਂ ਨਾਂ ਪਾ ਦਿੰਦਾ ਜੇ ਕੋਈ ਆਇਆ ਤਾਂ ਕਿਸੇ ਨੇ ਰਹਿਣਾ ਹੋਇਆ ਆਹ ਹੈ ਡੋਗਰਾ ਵੈਸ਼ਨੋ ਭੋਜਨਾਲਿਆ 100% ਪਿਓਰ ਵੈਜੀਟੇਰੀਅਨ ਇਹਦਾ ਖਾਣਾ ਬਹੁਤ ਸਵਾਦ ਸੀ ਅਤੇ ਇੱਥੇ ਹੀ ਆਪਾਂ ਨਾਲ ਰੋਕਿਆ ਇਹਨਾਂ ਦੇ ਇੱਥੇ ਆਹ ਹੀਮਲ ਹੋਟਲ ਐਂਡ ਰੈਸਟੋਰੈਂਟ ਲਿਖਿਆ ਆ ਰਿਹਾ ਹੋਊਗਾ ਜੇ ਤੁਹਾਨੂੰ ਇੱਕ ਸੈਕਿੰਡ ਓਹੋ ਉੱਪਰ ਲਾਈਟ ਨਹੀਂ ਹੈਗੀ ਵੈਸੇ ਆ ਵਿਚਾਲੇ ਜੇ ਲਿਖਿਆ ਆ ਰਿਹਾ ਹਾਂ ਹੀਮਲ ਹੋਟਲ ਐਂਡ ਰੈਸਟੋਰੈਂਟ ਅਤੇ ਇੱਥੇ ਰੁਕਿਆ ਰੂਮ ਮੈਂ ਤੁਹਾਨੂੰ ਜਾ ਕੇ ਦਿਖਾਉਂਦਾ ਥੋੜ੍ਹਾ ਜਿਹਾ ਬੜਾ ਵਧੀਆ ਰੂਮ ਹੈ ਡੀਸੈਂਟ ਜਿਹਾ ਰੂਮ ਹੈ ਕੋਈ ਚੰਗਾ ਵੀ ਨਹੀਂ ਕੋਈ ਮਾੜਾ ਵੀ ਨਹੀਂ 600 ਰੁਪਏ 'ਚ ਸਾਰਾ ਸਾਨੂੰ ਰੂਮ ਮਿਲ ਗਿਆ ਅਤੇ ਗਰਮ ਪਾਣੀ ਵਗੈਰਾ ਹੋਊਗਾ ਸਭ ਕੁਛ ਹੋਊਗਾ ਪਰ ਇੱਥੇ ਪਹੁੰਚਣ ਤੋਂ ਪਹਿਲਾਂ ਪਿੱਛੇ ਬਾਈ ਹੋਟਲ ਇੰਨੇ ਕੁ ਮਹਿੰਗੇ ਹੋਟਲ ਹੈ ਨਾ ਅਤੇ ਇੰਨਾ ਕੁ ਪੌਸ਼ ਏਰੀਆ ਬਣਾਇਆ ਹੋਇਆ ਨਾ ਇੱਥੇ ਇੰਨਾ ਉਹ ਪਿੱਛੇ ਦੇਖੋ ਜਿਹੜੀਆਂ ਲਾਈਟਾਂ ਚਮਕਦੀਆਂ ਹੋਣਗੀਆਂ ਤੁਹਾਨੂੰ ਉਹ ਪਿੱਛੇ ਸਾਰੇ ਹੋਟਲ ਨੇ ਮਹਿੰਗੇ ਮਹਿੰਗੇ ਹੋਟਲ ਪਹਿਲਾਂ ਸਾਨੂੰ ਇਹ ਸੀਗਾ ਵੀ ਕਿਤੇ ਅੱਗੇ ਹੋਟਲ ਆਉਣੇ ਨਹੀਂ ਅਤੇ ਅਸੀਂ ਉਹਨਾਂ 'ਤੇ ਰੁਕ ਰੁਕ ਕੇ ਮਤਲਬ ਪਤਾ ਕਰ ਰਹੇ ਸੀ ਇੱਕ 'ਤੇ ਪਤਾ ਕੀਤਾ ਪਹਿਲਾਂ ਕਹਿੰਦਾ ਜੀ ਉੱਦਾਂ 6500 ਆ ਰੇਟ ਕਮਰੇ ਦਾ ਪਰ ਮੈਂ 3500 ਦੇ ਦੂੰਗਾ ਕਿਉਂਕਿ ਔਫ ਸੀਜ਼ਨ ਆ ਅਤੇ ਸਾਨੂੰ ਤਾਂ ਅਸੀਂ ਤਾਂ ਮਤਲਬ 1000 ਦੀ ਰੇਂਜ ਤੱਕ ਤਾਂ ਸੋਚ ਕੇ ਚੱਲੇ ਸੀਗੇ ਵੀ ਆਪਾਂ ਇਹ ਤੋਂ ਵੱਧ ਤਾਂ ਆਪਾਂ ਐਕਸਪੈਂਸ ਲਾਉਣਾ ਹੀ ਨਹੀਂ ਗਾ ਰੂਮ 'ਤੇ ਅਤੇ ਹੁਣ ਉਹਨੂੰ ਕਹਿੰਦੇ ਵੀ ਕੀ ਭਾਈ ਅਸੀਂ ਵੀ 1000 ਦੇਣਾ ਅਤੇ ਫਿਰ ਅਸੀਂ ਆਖਿਆ ਵੀ ਨਹੀਂ ਵੀ ਸਾਨੂੰ ਗੱਲ ਨਹੀਂ ਬਣ ਰਹੀ ਬਹੁਤ ਜ਼ਿਆਦਾ ਐਕਸਪੈਂਸਿਵ ਹੈ ਉਹ ਕਹਿੰਦਾ ਚੱਲ ਮੈਂ ਜੀ 2000 ਦਾ ਦੇ ਦੂੰਗਾ 2000 'ਤੇ ਆ ਕੇ ਦੇਖ ਲਓ ਪਰ ਰੂਮ ਕਿਤੇ ਵਾਕਈ ਬਹੁਤ ਸੋਹਣਾ ਰੂਮ ਸੀਗਾ ਨੋ ਡਾਊਟ ਉਹ ਸੀਗਾ ਮਤਲਬ ਜੇ ਕਹੀਏ ਆਪਾਂ 3-4 ਹਜ਼ਾਰ ਵਾਲਾ ਰੂਮ ਸੀਗਾ ਉਹ ਅਤੇ ਪਰ ਆਪਾਂ ਇੰਨਾ ਬਜਟ ਲੈਣਾ ਹੀ ਨਹੀਂ ਸੀਗਾ ਸੋ ਤਾਂ ਕਰਕੇ ਇੱਥੇ ਆਪਾਂ ਨੂੰ ਇੱਕ ਵਧੀਆ ਮਿਲ ਗਿਆ ਰੂਮ ਅਤੇ ਚਲੋ ਗੱਲਾਂ ਕਰੀਏ ਖਤਮ ਆਪਾਂ ਗੱਡੀ ਇੱਥੇ ਪਾਰਕ ਕਰੀ ਸੀਗੀ ਅਤੇ ਇੱਧਰ ਜਾ ਕੇ ਆਪਣਾ ਹੈਗਾ ਰੂਮ ਜੀ ਉੱਪਰ ਚੜ੍ਹ ਕੇ ਹਾਂ ਫੈਮਲੀ ਲਈ ਮੈਂ ਕਹੂੰਗਾ ਵੀ ਏਰੀਆ ਥੋੜ੍ਹਾ ਪਰ ਇੰਨਾ ਵੀ ਮਾੜਾ ਨਹੀਂ ਆ ਪਰ ਫੈਮਲੀ ਵਾਲਿਆਂ ਨੂੰ ਵਧੀਆ ਨਹੀਂ ਲੱਗਣਾ ਪਰ ਮੁੰਡਿਆਂ ਨੂੰ ਕੋਈ ਮਾੜਾ ਨਹੀਂ ਆਹ ਹੈਗਾ ਜੀ ਰੂਮ ਆਪਣਾ ਆਹ ਦੇਖੋ ਗੁਰਿੰਦਰ ਸਿੰਘ ਆਹ ਤਾਂ ਪ੍ਰਧਾਨ ਸਾਹਿਬ ਲੇਟ ਗਏ ਪਹਿਲਾਂ ਹੀ ਆ ਕੇ ਅਤੇ ਮਤਲਬ ਵਧੀਆ ਠੀਕ ਠਾਕ ਹੈ ਰੂਮ ਇੱਧਰ ਟੋਇਲਟ ਆ ਗਈ ਟੀ ਵੀ ਲੱਗਿਆ ਅਤੇ ਗਰਮ ਪਾਣੀ ਹੈਗਾ ਅਤੇ
ਤੇ ਇੱਥੇ ਹੀ ਆਪਾਂ ਕਰਦੇ ਹਾਂ ਜੀ ਬਲੌਗ ਖਤਮ। ਕੱਲ੍ਹ ਨੂੰ ਆਪਾਂ ਨਵੀਂ ਜਰਨੀ ਸ਼ੁਰੂ ਕਰਦੇ ਹਾਂ ਇੱਥੋਂ ਆਪਣਾ, ਦੇਖਦੇ ਹਾਂ ਲੈ ਜਾਂਦੇ ਹਾਂ, ਲੈ ਜਾਵਾਂਗੇ ਵੈਸੇ, ਪਰ ਦੇਖਦੇ ਹੁਣ ਕਰਦੇ ਪਲਾਨ, ਬਾਕੀ ਤੁਹਾਨੂੰ ਸਵੇਰੇ ਦੱਸਦੇ ਹਾਂ। ਉਦੋਂ ਤੱਕ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ।